मैं आज फिर भिंडियां बनाऊंगा है। हाँ आज तो कुछ और बनावांगे, दाल। चलो पुन दान कर दो, घरे भिंडियां लगियां ना। गुवारा मियां दे नाल किड्डा किड्डा गुवारा वध गया, बिल्ली फिरदी। बस मम्मी तो फलियां तोड़ लिया, भिंडियां तोड़ लिया, अज बनावांगे जी आप कद्दू ते छोलियां दी दाल। मम्मी घा बहुत आ, रहन दो, आ जाओ छोड़ो परे। मैं रोज रोज भिंडियां नी बनाया ना जी, ना अज तो छोलिया की दाल कद्दू पा के छोले दाल भिंडियां खावांगे ना। सवेर का टाइम है ना, सवेर वाले भांडे रोटी खा ली। सत श्री अकाल जी सारयां नूं, स्वागत है अपना यूट्यूब चैनल दे विच। अज आपां लगे हां जी छोलियां दी दाल बनाउण, ते विच पावांगे कद्दू। ते इधर जिहड़ा है अपना हैगा चुल्हा, बिजली का चुल्हा है, राड वाला, तो टच वाला नहीं है दूसरा चुल्हा, तो ये आप बनावे कुकर दे। लो जी फिर आप बनाने छोलियां की दाल कद्दू पा के। आवाज मैं लगता पता नहीं पूरी क्लीयर नहीं आनी, क्योंकि इधर कूलर चलता, हवा भी चल रही। एक कौली आप छोलियां की दाल ले लिया, तो इधर आप दो घिया ले लिया, ये 500 ग्राम तो उपर ही है घिया, किलो तो घट। तो हम आप पहला जरा दाल धो लें, चंगी तरह साफ कर लिए। खुला पानी लेके दाल आप चंगी तरह धो के साफ कर लें, फिर आप दाल धरेंगे। क्योंकि छोलियां की दाल दे विच लौकी जां घिया पा के बनाईए तो बहुत ही वधिया टेस्टी लगती है दाल। ये नाले गर्मियां की स्पैशल दाल आ, ये हर घर विच ही बनती आ। तो हर एक का जिहड़ा तरीका हुंदा वह अलग अलग हुंदा, तो आप अपने तरीके दे नाल बनावांगे। तो इधर आप 1 लीटर पानी ले लिया, तो कुकर दे विच जिहड़ा पा लिया, तो धोती हुई दाल नूं भी आप पा लिया। तो अज आप जिहड़ा चुल्हा है वह अपना हैगा बिजली वाला चुल्हा, क्योंकि थोड़ा वैसे सारा दिन तो अज मीह पैंदा रहा, तो शाम नूं जिहड़ा मीह रुक गया सी, हाले भी जिहड़ा उपर ही आ बदल उपर ही मीह दा पूरा चांस आ कणियां दे। ते देखो दाल बनाऊंगी जां मैनूं अंदर ही जाना पऊगा रसोई दे विच। ये अपना बिजली वाला चुल्हा राड वाला, तो ये जदों रात नूं नेरे दे विच तां इह पूरा जिहड़ा लाल हो जांदा है गर्म हो के, तो चानण दे विच तां नहीं पता लगता, इस टाइम पूरा गर्म। तो हुण आपां पानी लैके 1 लीटर आपां पानी लै लिया, मन के चलो 4 तों 5 कौलियां आपां पानी लै लिया। तो उहदे विच आपां स्वाद अनुसार लूण पहलां ही लै लिया 2 चम्मच, घट हो लग्या तो आपां दुबारा फिर पा लवेंगे। 1 चम्मच आपां हल्दी लै ली, हाले आपां जिहड़ी इहदी सीटी नहीं लावांगे, केरा आपां जिहड़ा इस नूं रख लिया हैगा चुल्हे ते, तो उन्नी देर जिनी देर अपना पानी दाल गर्म होंदी उन्नी देर आप जिहड़ा घिया नूं छिल के धो के कट लैने, पहला आप इहनूं छिल लैने।
ਜੇਕਰ ਤੁਹਾਡਾ ਤਰੀਕਾ ਅਲੱਗ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਣਾ, ਬਣਾ ਕੇ ਦੇਖਣਾ। ਕਈ ਵਾਰ ਕੀ ਹੁੰਦਾ ਨਾ, ਫੈਮਿਲੀ ਮੈਂਬਰ ਆ ਘਰ ਦੇ ਵਿੱਚ, ਬੱਚੇ ਜਾਂ ਕੋਈ ਨਾ ਕੋਈ ਫੈਮਿਲੀ ਮੈਂਬਰ ਵੱਡੇ ਵੀ ਪਸੰਦ ਨਹੀਂ ਕਰਦੇ ਹੁੰਦੇ ਰੈਸਪੀ ਨੂੰ, ਤਾਂ ਤੁਸੀਂ ਉਹਦਾ ਤਰੀਕਾ ਬਦਲ ਦਿਆ ਕਰੋ, ਠੀਕ ਆ। ਅਤੇ ਜੇਕਰ ਤੁਹਾਡਾ ਤਰੀਕਾ ਅਲੱਗ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਕੇ ਦੇਖੋ। ਤੁਹਾਡੇ ਫੈਮਿਲੀ ਮੈਂਬਰ, ਤੁਹਾਡੇ ਬੱਚਿਆਂ ਨੂੰ ਜਿਹੜਾ ਇਹ ਘੀਆ ਕੱਦੂ ਦੇ ਦਾਲ ਦੀ, ਛੋਲਿਆਂ ਦੀ ਦਾਲ ਆ ਜਿਹੜੀ, ਸਭ ਦਾਲ ਆ ਉਹ ਪਸੰਦ ਆਊਗੀ। ਲਓ ਜੀ, ਆਪਾਂ ਇਹਨਾਂ ਨੂੰ ਛਿੱਲ ਲਿਆ ਅਤੇ ਪਾਣੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਸਾਫ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕੱਟਾਂਗੇ, ਅਤੇ ਘੀਆ ਨੂੰ ਆਪਾਂ ਮੋਟਾ ਮੋਟਾ ਹੀ ਕੱਟ ਲੈਣਾ, ਕਿਉਂਕਿ ਜਦੋਂ ਆਪਾਂ ਸੀਟੀਆਂ ਲਗਾਉਂਦੇ ਹਾਂ ਤਾਂ ਫਿਰ ਇਹ ਘੁਲ ਜਾਂਦਾ। ਇਸ ਕਰਕੇ ਤੁਸੀਂ ਭਾਵੇਂ ਤੁਸੀਂ ਲੌਕੀ ਲੈ ਰਹੇ ਹਾਂ ਅਤੇ ਜਾਂ ਫਿਰ ਤੁਸੀਂ ਘੀਆ ਲੈ ਰਹੇ ਹਾਂ, ਅਤੇ ਇਹਨਾਂ ਨੂੰ ਮੋਟਾ ਮੋਟਾ ਹੀ ਕੱਟ ਲਵੋ, ਠੀਕ ਆ। ਆਹ ਦੇਖੋ ਮੈਂ ਪੀਸ ਆ ਜਿਹੜੇ ਮੋਟੇ ਹੀ ਰੱਖੇ ਆ, ਕਿਉਂਕਿ ਸੀਟੀਆਂ ਲੱਗਣ ਦੇ ਨਾਲ ਇਹਨਾਂ ਨੇ ਘੁਲ ਜਾਣਾ ਹੁੰਦਾ ਹੈ। ਇਸ ਕਰਕੇ ਹੁਣ ਆਪਾਂ ਦਾਲ ਦੇ ਵਿੱਚ ਪਾ ਲੈਂਦੇ। ਇੱਧਰ ਦੇਖੋ ਦਾਲ ਨੂੰ ਜਿਹੜਾ ਉਬਾਲਾ ਆਉਣਾ ਸ਼ੁਰੂ ਹੋ ਗਿਆ, ਅਤੇ ਹੁਣ ਆਪਾਂ ਜਿਹੜੀਆਂ ਇਸ ਦੀਆਂ ਸੀਟੀਆਂ ਲਗਾਵਾਂਗੇ, ਜਿੰਨੀ ਦੇਰ ਆਪਣੀ ਦਾਲ ਜਿਹੜੀ ਬਣ ਨਹੀਂ ਜਾਂਦੀ, ਮੰਨ ਕੇ ਚੱਲੋ 7 ਸੀਟੀਆਂ ਲੱਗ ਜਾਣਗੀਆਂ, 6 ਤੋਂ 7 ਵੀ ਲੱਗ ਸਕਦੀਆਂ ਅਤੇ 7 ਤੋਂ 8 ਸੀਟੀਆਂ ਵੀ ਜਿਹੜੀਆਂ ਲੱਗ ਸਕਦੀਆਂ। ਅਤੇ ਇਹਦੇ ਵਿੱਚ ਆਪਾਂ ਮਿਰਚ ਮਸਾਲਾ ਨਹੀਂ ਪਾਇਆ, ਬਾਅਦ ਵਿੱਚ ਜਦੋਂ ਆਪਾਂ ਤੜਕਾ ਬਣਾਵਾਂਗੇ ਫਿਰ ਆਪਾਂ ਜਿਹੜਾ ਮਸਾਲੇ ਬਾਅਦ ਵਿੱਚ ਪਾਵਾਂਗੇ, ਤੜਕਾ ਭੁੰਨਣ ਲੱਗੇ। ਲਓ ਜੀ, ਹੁਣ ਆਪਾਂ ਇਹਨੂੰ 7-8 ਸੀਟੀਆਂ ਤੱਕ ਲਗਵਾਵਾਂਗੇ, ਉਸ ਤੋਂ ਬਾਅਦ ਚੈੱਕ ਕਰਾਂਗੇ। ਲਓ ਜੀ, ਕੀ ਹੋਇਆ ਕਿ ਮੌਸਮ ਜਿਹੜਾ ਖਰਾਬ ਹੀ ਸੀਗਾ ਅਤੇ ਬਾਹਰ ਕਣੀਆਂ ਥੋੜ੍ਹੀਆਂ ਥੋੜ੍ਹੀਆਂ, ਮੈਨੂੰ ਲੱਗਦਾ ਸੀ ਵੀ ਜ਼ਿਆਦਾ ਮੀਂਹ ਆਜੂਗਾ, ਅਤੇ ਫਿਰ ਮੈਂ ਰਸੋਈ ਦੇ ਵਿੱਚ ਹੀ ਆ ਗਈ ਆ, ਅਤੇ ਦੂਸਰੇ ਚੁੱਲ੍ਹੇ 'ਤੇ ਹੀ ਜਿਹੜਾ ਆਪਾਂ ਰੱਖ ਲਿਆ ਹੈਗਾ ਕੁੱਕਰ ਨੂੰ, ਅਤੇ ਦਾਲ ਆ ਜਿਹੜੀ ਆਪਣੀ ਬਣ ਗਈ ਆ। ਮੈਂ ਵਿੱਚ ਦੀ ਇੱਕ ਵਾਰ ਚੈੱਕ ਕਰ ਲਿਆ ਸੀਗਾ, ਅਤੇ ਫਿਰ ਮੈਂ ਥੋੜ੍ਹਾ ਜਿਹਾ ਹੋਰ ਸੇਕ ਲਵਾ ਲਿਆ, ਅਤੇ ਦਾਲ ਬਿਲਕੁਲ ਬਣ ਕੇ ਰੈਡੀ ਆ। ਹੁਣ ਆਪਾਂ ਚੱਲਦੇ ਹਾਂ ਕੜਾਹੀ ਵੱਲ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ, ਗਰਮ ਕਰ ਲਿਆ, ਜੀਰਾ ਲੈ ਲਿਆ, ਹਿੰਗ ਲੈ ਲਈ, ਤੇਜ਼ ਪੱਤਾ, ਦਾਲਚੀਨੀ, ਛੋਟੀ ਇਲਾਇਚੀ ਅਤੇ ਲੌਂਗ, ਲਸਣ ਬਰੀਕ ਕੱਟਿਆ ਹੋਇਆ ਅਤੇ ਹਰੀ ਮਿਰਚ ਸਾਬਤ, ਇਸ ਨੂੰ ਵੀ ਜਿਹੜਾ ਆਪਾਂ ਵਿਚਾਲਿਓਂ ਕੱਟ ਪਾ ਲਿਆ, ਅਤੇ ਇੱਧਰ ਆਪਾਂ ਰਾਈ ਲੈ ਲਈ ਥੋੜ੍ਹੀ ਜੀ। ਰਾਈ ਦੇ ਨਾਲ ਜਿਹੜੀ ਛੋਲਿਆਂ ਦੀ ਦਾਲ ਆ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਤੁਸੀਂ ਟਰਾਈ ਕਰਕੇ ਦੇਖੋ ਜੇ ਕਦੇ ਰਾਈ ਨੂੰ ਨਹੀਂ ਪਾਇਆ ਤਾਂ। ਅਤੇ ਪਹਿਲਾਂ ਆਪਾਂ ਲਸਣ ਨੂੰ ਹਲਕਾ ਜਿਹਾ ਭੁੰਨ ਲਵਾਂਗੇ, ਹਲਕਾ ਜਿਹਾ, ਜਦੋਂ ਫਿਰ ਇਕੱਲੇ ਲਸਣ ਭੁੱਜੇ ਦਾ ਵਿੱਚ ਟੇਸਟ ਆਉਂਦਾ ਨਾ, ਬਹੁਤ ਵਧੀਆ ਲੱਗਦਾ। ਕਈ ਵਾਰ ਆਪਾਂ ਵੈਸੇ ਤਾਂ ਨੋਰਮਲ ਜਦੋਂ ਬਣਾਉਂਦੇ ਹਾਂ ਤਾਂ ਆਪਾਂ ਲਸਣ ਪਿਆਜ਼ ਇਕੱਠਾ ਹੀ ਪਾ ਦਿੰਦੇ ਹਾਂ, ਪਰ ਤੁਸੀਂ ਲਸਣ ਨੂੰ ਜਿਹੜਾ ਥੋੜ੍ਹਾ ਜਿਹਾ ਅਲੱਗ ਫਰਾਈ ਕਰਕੇ ਪਾਓ ਦਾਲ ਦੇ ਵਿੱਚ, ਅਤੇ ਉਸਦਾ ਟੇਸਟ ਫਿਰ ਤੁਸੀਂ ਦੇਖਣਾ ਵੀ ਕਿਸ ਤਰ੍ਹਾਂ ਦਾ ਆਉਂਦਾ। ਲਓ ਜੀ, ਗੱਲਾਂ ਗੱਲਾਂ ਦੇ ਵਿੱਚ ਆਪਾਂ ਜਿਹੜਾ ਪਿਆਜ਼ ਨੂੰ ਭੁੰਨ ਲਿਆ। ਇਰਾਦਾ ਤਾਂ ਸੀਗਾ ਕਿ ਆਪਾਂ ਬਾਹਰ ਹੀ ਬਣਾਵਾਂਗੇ, ਪਰ ਬਾਹਰ ਜਿਹੜਾ ਮੌਸਮ ਬਹੁਤ ਖਰਾਬ ਸੀ, ਇਸ ਕਰਕੇ ਮੈਨੂੰ ਰਸੋਈ ਦੇ ਵਿੱਚ ਹੀ ਜਿਹੜਾ ਦਾਲ ਨੂੰ ਬਣਾਉਣਾ ਪਿਆ। ਪਹਿਲਾਂ ਮੈਂ ਸੋਚਿਆ ਵੀਡੀਓ ਸਾਹਮਣੇ ਆ ਕੇ ਸਾਰੀ ਬਣਾਉਂਗੀ। ਲਓ ਜੀ, ਥੋੜ੍ਹੀ ਜਿਹੀ ਆਪਾਂ ਹਲਦੀ ਲੈ ਲਈ ਅਤੇ ਲਾਲ ਮਿਰਚ ਆਪਾਂ ਕਲਰ ਸਬਜ਼ੀ ਦਾ ਦਾਲ ਦਾ ਬਣਾਉਣ ਦੇ ਲਈ ਪਾ ਲਿਆ। ਫਿਰ ਇੱਕ ਚਮਚ ਹੀ ਆਪਾਂ ਲਾਲ ਮਿਰਚ ਜਿਹੜੀ ਤਿੱਖੀ ਲੈ ਲਈ, ਗਰਮ ਮਸਾਲਾ, ਅਤੇ ਥੋੜ੍ਹਾ ਜਿਹਾ ਆਪਾਂ ਲੂਣ ਲੈ ਲਿਆ। ਮੈਂ ਚੈੱਕ ਕੀਤਾ ਸੀ ਕਿ ਮੈਨੂੰ ਦਾਲ ਦੇ ਵਿੱਚ ਲੂਣ ਆ ਜਿਹੜਾ ਥੋੜ੍ਹਾ ਜਿਹਾ ਟੇਸਟ ਦੇ ਵਿੱਚ ਘੱਟ ਲੱਗ ਰਿਹਾ ਸੀਗਾ, ਅਤੇ ਇੱਧਰ ਆਪਾਂ ਇੱਕ ਟਮਾਟਰ ਕੱਟ ਲਿਆ, ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਮਸਾਲਿਆਂ ਨੂੰ ਭੁੰਨ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਅਤੇ ਇੱਧਰ ਆਪਾਂ ਸੁੱਕੀ ਮੇਥੀ ਲੈ ਲਈ ਆ, ਲਓ ਜੀ। ਇਹ ਆਪਣਾ ਤੜਕਾ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ, ਭੁੱਜ ਚੁੱਕਿਆ, ਮਸਾਲੇ ਜਿਹੜੇ ਭੁੱਜ ਚੁੱਕੇ, ਪਿਆਜ਼ ਭੁੱਜ ਚੁੱਕਿਆ, ਅਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਦਾਲ ਨੂੰ ਜਿਹੜਾ ਪਾ ਲਵਾਂਗੇ। ਲਓ ਜੀ, ਆਪਾਂ ਦਾਲ ਨੂੰ ਪਾ ਦਿੱਤਾ, ਹੁਣ ਆਪਾਂ ਮਿਕਸ ਕਰ ਦਿੰਦੇ ਹਾਂ ਮਸਾਲਿਆਂ ਦੇ ਵਿੱਚ। ਉੱਪਰ ਦੇ ਆਪਾਂ ਨੂੰ ਹੋਰ ਤੜਕਾ ਲਗਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਣੀ। ਜੇਕਰ ਤੁਸੀਂ ਲਾਉਣਾ ਵੀ ਚਾਹੁੰਦੇ ਹੋ ਤਾਂ ਦੇਸੀ ਘਿਓ ਦਾ ਥੋੜ੍ਹਾ 2 ਚਮਚ ਦੇਸੀ ਘਿਓ ਲੈ ਕੇ ਜੀਰੇ ਨੂੰ ਫਰਾਈ ਕਰਕੇ ਪਾ ਲਓ। ਜੇਕਰ ਤੁਹਾਡੇ ਕੋਲ ਅਦਰਕ ਲਸਣ ਅਲੱਗ ਤੋਂ ਥੋੜ੍ਹਾ ਜਿਹਾ ਫਲੇਵਰ ਹੋਰ ਪਾ ਸਕਦੇ ਹਾਂ, ਵੈਸੇ ਤਾਂ ਕੋਈ ਜ਼ਰੂਰਤ ਨਹੀਂ ਲੱਗਦੀ। ਅਤੇ ਤੁਸੀਂ ਜੇਕਰ ਤੁਹਾਡਾ ਤਰੀਕਾ ਅਲੱਗ ਆ ਤਾਂ ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾ ਕੇ ਦੇਖ ਲਓ, ਅਤੇ ਤੁਹਾਡੇ ਫੈਮਿਲੀ ਮੈਂਬਰ ਜਾਂ ਕਈ ਵਾਰ ਘਰ ਦੇ ਵਿੱਚ ਆਪਣੇ ਮਹਿਮਾਨ ਆ ਜਾਂਦੇ ਆ
ਤੇ ਉਹਨਾਂ ਨੂੰ ਤੁਸੀਂ ਇਹ ਦਾਲ ਬਣਾ ਕੇ ਖਵਾ ਸਕਦੇ ਆ ਤੇ ਜ਼ਰੂਰ ਪਸੰਦ ਆਊਗੀ। ਜ਼ਰੂਰੀ ਨਹੀਂ ਹੁੰਦਾ ਕਿ ਘਰ ਦੇ ਵਿੱਚ ਮਹਿਮਾਨ ਆ ਜਾਣ ਤੇ ਆਪਾਂ ਉਹਨਾਂ ਨੂੰ ਸ਼ਾਹੀ ਪਨੀਰ ਜਾਂ ਸਬਜ਼ੀਆਂ ਹੀ ਬਣਾ ਕੇ ਖਵਾਉਣੇ ਨੇ ਆ। ਦਾਲ ਵੀ ਬਹੁਤ ਟੇਸਟੀ ਲੱਗਦੀ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ ਜੀ ਦਾਲ। ਹਾਂਜੀ, ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।